हाँ जी फ्रेंड्स की हाल चाल है ਤੁਹਾਡਾ आई होप यू आर अटेंडिंग these ਸੈਸ਼ਨਸ ਤੇ ਕਾਫੀ ਇੰਜੋਏ ਕਰ ਰਹੇ ਹੋ। ਅੱਜ ਕਲਾਸ ਆਪਣੀ ਨੈਕਸਟ 4th ਕਲਾਸ ਆ। ਇਹ ਬਿਲਕੁਲ ਰੀਸੈਂਟ ਆਇਲ ਸਪੀਕਿੰਗ ਟੈਸਟ ਨੇ ਜਿਹੜੇ ਦੁਨੀਆ 'ਚ ਅਲੱਗ-ਅਲੱਗ ਕੋਨਿਆਂ ਦੇ ਸਟੂਡੈਂਟਸ ਨੂੰ ਪੁੱਛੇ ਜਾ ਰਹੇ ਨੇ ਤੇ ਹੋ ਸਕਦਾ ਕਿ ਤੁਸੀਂ ਇੰਨੇ ਕੁ ਲੱਕੀ ਹੋਵੋ ਕਿ ਮੇਰੇ ਨਾਲ ਜਿਹੜਾ ਟੈਸਟ ਪ੍ਰਿਪੇਅਰ ਕਰੋ ਐਗਜ਼ੈਕਟਲੀ ਇੱਕ ਕੁਐਸਚਨ ਸੇਮ ਤੁਹਾਨੂੰ ਰੀਅਲ ਐਗਜ਼ਾਮ 'ਚ ਦੇਖਣ ਨੂੰ ਮਿਲੇ। ਤਾਂ ਡੈਫੀਨੇਟਲੀ ਇਹਨਾਂ ਸਾਰੇ ਵੀਡੀਓਜ਼ ਨੂੰ ਦੇਖਿਆ ਕਰੋ, ਕਦੇ ਵੀ ਸਕਿਪ ਨਾ ਕਰਿਆ ਕਰੋ ਤੇ ਕਮੈਂਟ ਸੈਕਸ਼ਨ ਦੇ ਵਿੱਚ ਮੈਨੂੰ ਜ਼ਰੂਰ ਦੱਸੋ ਕਿ ਤੁਹਾਨੂੰ ਇਹ ਵੀਡੀਓਜ਼ ਕਿੱਦਾਂ ਦੇ ਲੱਗ ਰਹੇ ਨੇ। ਤੇ ਇੱਕ ਚੀਜ਼ ਅੱਜ ਤੋਂ ਮੈਂ ਜਿਹੜੀ ਕਰਨ ਜਾ ਰਿਹਾ ਕਿ ਇਨ ਬਿਟਵੀਨ ਰੈਂਡਮਲੀ ਕਿਸੇ ਨਾ ਕਿਸੇ ਕੁਐਸਚਨ ਦਾ ਮੈਂ ਆਨਸਰ ਨਹੀਂ ਕਰੂੰਗਾ ਤੇ ਮੈਂ ਚਾਹੂੰਗਾ ਕਿ ਤੁਹਾਡੇ ਵਿੱਚੋਂ ਉਹ ਸਟੂਡੈਂਟਸ ਉਹਨਾਂ ਆਨਸਰਸ ਨੂੰ ਕਮੈਂਟ ਸੈਕਸ਼ਨ ਦੇ ਵਿੱਚ ਮੇਰੇ ਨਾਲ ਸ਼ੇਅਰ ਕਰਨ ਤੇ ਬੈਸਟ ਆਨਸਰਸ ਜਿਹੜੇ ਹੋਣਗੇ ਅਸੀਂ ਉਹਨਾਂ ਨੂੰ ਅਪਰੀਸ਼ੀਏਟ ਕਰਾਂਗੇ। ਤੇ ਆਪਣੇ ਦੂਸਰੇ ਫਰੈਂਡਸ ਨੂੰ ਵੀ ਦੱਸੋ ਜਿਹੜੇ ਲਾਈਵ ਕਲਾਸਿਸ ਅਟੈਂਡ ਕਰਨਾ ਚਾਹੁੰਦੇ ਨੇ, ਇੰਟਰੈਕਟਿਵ ਸੈਸ਼ਨਸ ਜਿਹਦੇ ਨਾਲ ਤੁਸੀਂ ਟ੍ਰੇਨਰਸ ਦੇ ਨਾਲ ਇੰਟਰੈਕਟ ਵੀ ਕਰ ਪਾਓਗੇ। 1 ਮਾਰਚ ਤੋਂ 31 ਮਾਰਚ ਤੱਕ ਸੈਸ਼ਨ ਸਟਾਰਟ ਹੋਣ ਜਾ ਰਹੇ ਨੇ। ਆਪਣੀ ਇਨਰੋਲਮੈਂਟ ਤੁਸੀਂ ਜ਼ਰੂਰ ਕਰਵਾ ਲਓ ਆਇਲਸ ਕੋਚਿੰਗ ਐਪਲੀਕੇਸ਼ਨ ਡਾਊਨਲੋਡ ਕਰਕੇ। ਜੇ ਅਗਰ ਹਜੇ ਤੁਸੀਂ ਨਹੀਂ ਕੀਤਾ, ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਡਾਇਰੈਕਟ ਲਿੰਕ ਮਿਲ ਜਾਏਗਾ ਰਜਿਸਟਰ ਹੋਣ ਦੇ ਲਈ, ਨਹੀਂ ਤਾਂ ਫਲੈਸ਼ ਹੋ ਰਹੇ WhatsApp ਨੰਬਰ ਦੇ ਉੱਪਰ ਤੁਸੀਂ ਰਿਕੁਐਸਟ ਕਰ ਸਕਦੇ ਹੋ। ਤਾਂ ਫਿਰ ਸਟਾਰਟ ਕਰਦੇ ਹਾਂ ਅੱਜ ਦਾ ਸੈਸ਼ਨ। ਬਿਫੋਰ ਆਈ ਮੂਵ ਆਈ ਰਿਕੁਐਸਟ ਯੂ ਟੂ ਪਲੀਜ਼ ਸਬਸਕ੍ਰਾਈਬ ਦੀ ਚੈਨਲ ਐਂਡ ਹੈਲਪ ਮੀ ਟੂ ਗਰੋ ਮੋਰ ਐਂਡ ਹਿਟ ਦੀ ਬੈਲ ਬਟਨ ਟੂ ਗੈਟ ਦੀ ਨੋਟੀਫਿਕੇਸ਼ਨਸ ਆਫ ਦ ਨਿਊਲੀ ਅਪਲੋਡਡ ਵੀਡੀਓਜ਼। ਪਹਿਲਾ ਕੁਐਸਚਨ ਐਜ਼ ਯੂਜੂਅਲ ਦੈਟ ਵਾਟ ਇਜ਼ ਯੋਰ ਫੁੱਲ ਨੇਮ। ਤੇ ਕਿਉਂ ਨਾ ਅੱਜ ਕੋਈ ਇੱਕ ਸਟੂਡੈਂਟ ਆਪਣੇ ਕੰਪਲੀਟ ਆਨਸਰਸ ਨੂੰ, ਹਰ ਇੱਕ ਕੁਐਸਚਨ ਦੇ ਆਨਸਰ ਨੂੰ ਵੀ ਕਮੈਂਟ ਸੈਕਸ਼ਨ ਦੇ ਵਿੱਚ ਟਾਈਪ ਕਰੇ। ਹਾਊ ਮੇ ਆਈ ਕਾਲ ਯੂ। ਸੋ ਇੱਥੇ ਇੱਕ ਕੰਪਲੀਟ ਨੇਮ ਹੈ। ਕਈ ਵਾਰ ਕਈ ਸਟੂਡੈਂਟਸ ਦੇ ਨੇਮ ਕਾਫੀ ਲੰਬੇ ਹੁੰਦੇ ਨੇ ਜਾਂ ਕਾਫੀ ਪ੍ਰੋਨਾਊਂਸ ਕਰਨੇ ਐਗਜ਼ਾਮੀਨਰ ਦੇ ਲਈ ਮੁਸ਼ਕਿਲ ਹੁੰਦੇ ਨੇ, ਤਾਂ ਅਗਲਾ ਕੁਐਸਚਨ ਹੋ ਸਕਦਾ ਕਿ ਉਹ ਤੁਹਾਨੂੰ ਕਹੇ ਹਾਊ ਮੇ ਆਈ ਕਾਲ ਯੂ। ਬਟ ਲੇਕਿਨ ਮੈਂ ਤੁਹਾਨੂੰ ਇਹੀ ਰਿਕਮੈਂਡ ਕਰੂੰਗਾ ਕਿ ਇੱਥੇ ਕੋਈ ਬਹੁਤ ਜ਼ਿਆਦਾ ਆਪਣਾ ਨਿੱਕ ਜਾਂ ਫਨੀ ਨੇਮ ਜਿਹੜਾ ਘਰੇ ਤੁਹਾਡਾ ਹੈਗਾ ਉਹ ਨਾ ਸ਼ੇਅਰ ਕਰੋ। ਕਾਕਾ ਪਟਾਕਾ, ਹੰਟੀ ਬੰਟੀ ਸ਼ੰਟੀ ਬਹੁਤ ਤਰ੍ਹਾਂ ਦੇ ਨਾਮ ਹੁੰਦੇ ਨੇ, ਬਟ ਬੈਟਰ ਇਹ ਆ ਕਿ ਤੁਸੀਂ ਸਿੰਪਲੀ ਇੰਨਾ ਹੀ ਕਹਿ ਦਿਓ ਯੂ ਕੈਨ ਕਾਲ ਮੀ ਬਾਏ ਮਾਈ ਫਰਸਟ ਨੇਮ। ਜਿਵੇਂ ਮੇਰਾ ਰਮਨਦੀਪ ਸਿੰਘ, ਤਾਂ ਰਮਨ ਕਹਿ ਸਕਦੇ ਹੋ। ਬਸ ਇੰਨਾ ਥੋੜ੍ਹਾ ਜਿਹਾ ਉਹਨੂੰ ਸ਼ਾਰਟ ਕਰਕੇ ਆਪਣੇ ਮੇਨ ਜਿਹੜਾ ਫਰਸਟ ਨੇਮ ਹੈ ਉਹਦਾ ਹੀ ਸ਼ਾਰਟ ਤੁਸੀਂ ਯੂਜ਼ ਕਰ ਲਓ। ਵੇਅਰ ਆਰ ਯੂ ਫਰੋਮ। ਤਾਂ ਨੋ ਡਾਊਟ ਜੇ ਅਗਰ ਤੁਹਾਡਾ ਆਪਣੇ ਹੀ ਸਿਟੀ 'ਚ ਐਗਜ਼ਾਮ ਹੋ ਰਿਹਾ ਤਾਂ ਤੁਸੀਂ ਇਹ ਵੀ ਕਹਿ ਸਕਦੇ ਹੋ ਐਕਚੁਅਲੀ ਆਈ ਐਮ ਅ ਲੋਕਲ ਗਾਏ, ਆਈ ਐਮ ਅ ਲੋਕਲ ਗਰਲ, ਜਾਂ ਸਿੰਪਲੀ ਤੁਸੀਂ ਕਹਿ ਸਕਦੇ ਹੋ ਆਈ ਲਿਵ ਇਨ ਸਿਟੀ ਮੋਗਾ ਵਿਚ ਇਜ਼ ਅ ਮੇਜਰ ਡਿਸਟ੍ਰਿਕਟ ਆਫ ਦ ਸਟੇਟ ਆਫ ਪੰਜਾਬ। ਨੈਕਸਟ ਕੁਐਸਚਨ ਇਜ਼ ਡੂ ਯੂ ਵਰਕ ਔਰ ਸਟੱਡੀ। ਇਹ ਹਮੇਸ਼ਾ ਐਗਜ਼ਾਮੀਨਰ ਪੁੱਛਦਾ ਇੱਕ ਟੋਨ ਸੈੱਟ ਕਰਨ ਦੇ ਲਈ। ਜੇ ਤਾਂ ਤੁਸੀਂ ਵਰਕ ਕਹਿ ਦਿੰਦੇ ਹੋ ਤਾਂ ਜ਼ਿਆਦਾਤਰ ਸਟੂਡੈਂਟਸ ਨੂੰ ਪ੍ਰੋਫੈਸ਼ਨਲ ਲਾਈਫ ਨਾਲ ਰਿਲੇਟਡ ਕੁਐਸਚਨ ਪੁੱਟ ਕਰ ਲਏ ਜਾਂਦੇ ਨੇ। ਅਗਰ ਤੁਸੀਂ ਸਟੂਡੈਂਟ ਕਹਿੰਦੇ ਹੋ ਤਾਂ ਉਸ ਤੋਂ ਬਾਅਦ ਜਾਂ ਸਟੱਡੀ ਰਿਲੇਟਡ ਜਾਂ ਕੋਈ ਜੋ ਵੀ ਨੈਕਸਟ ਟੌਪਿਕ ਹੈ। ਐਂਡ ਆਫ ਕੋਰਸ ਤੁਹਾਡੇ ਵਿੱਚੋਂ ਜ਼ਿਆਦਾਤਰ ਸਟੂਡੈਂਟਸ ਹੀ ਨੇ, ਤਾਂ ਤੁਸੀਂ ਕਹਿ ਸਕਦੇ ਹੋ ਆਈ ਹੈਵ ਕੰਪਲੀਟਡ ਮਾਈ 10+2 ਜਾਂ ਆਈ ਹੈਵ ਕੰਪਲੀਟਡ ਮਾਈ 3 years ਬੈਚਲਰ ਡਿਗਰੀ ਪ੍ਰੋਗਰਾਮ ਐਂਡ ਨਾਓ ਆਈ ਐਮ ਪਲੈਨਿੰਗ ਟੂ ਕੰਟੀਨਿਊ ਮਾਈ ਫਰਦਰ ਸਟੱਡੀ ਇਨ ਅਬਰੋਡ। ਜਿਹੜਾ ਫਰਸਟ ਈਅਰ ਜਾਂ ਸੈਕਿੰਡ ਈਅਰ 'ਚ ਹੈਗਾ, ਅਕੋਰਡਿੰਗ ਟੂ ਦੈਟ ਯੂ ਕੈਨ ਆਨਸਰ। ਅਗਲਾ ਟੌਪਿਕ ਜਿਹੜਾ ਐਗਜ਼ਾਮੀਨਰ ਤੁਹਾਡੇ ਤੋਂ ਪੁੱਛੇਗਾ ਇਟ ਇਜ਼ ਰੀਡਿੰਗ। ਜੋ ਇਸ ਸਟੂਡੈਂਟ ਨੂੰ ਪੁੱਛਿਆ ਗਿਆ ਉਹਨੇ ਆਪਣਾ ਰੀਅਲ ਐਗਜ਼ਾਮ ਐਕਸਪੀਰੀਅੰਸ ਸ਼ੇਅਰ ਕੀਤਾ ਰੀਡਿੰਗ ਦੇ ਨਾਲ। ਫਰਸਟ ਕੁਐਸਚਨ ਹੈ ਡੂ ਯੂ ਇੰਜੋਏ ਰੀਡਿੰਗ। ਤਾਂ ਐਜ਼ ਸੈਡ ਹਮੇਸ਼ਾ ਪੋਜ਼ੀਟਿਵ ਆਨਸਰਸ ਦਿਓ। Of course, I love to read for interest in my free time. In fact, I have some interesting books to read, so whenever I get time, I enjoy reading. What kinds of books do you like? So ਤੁਹਾਨੂੰ ਥੋੜੇ ਕੁਝ ਜੌਨਰ ਪਤਾ ਹੋਣੇ ਚਾਹੀਦੇ ਕਿ ਕਿਹੜੀਆਂ different type of books ਹੁੰਦੀਆਂ ਨੇ। And the best answer could be, well, I generally read inspirational books because by reading these kind of books I get the inspiration and motivation, but I also don't mind reading romantic novels or mystery books. Next is do you have a favorite author। ਕੋਈ ਐਗਜ਼ਾਮੀਨਰ ਨੂੰ ਨਹੀਂ ਪਤਾ ਗਾ ਕਿਹੜੇ ਕਿਹੜੇ ਆਥਰ ਹੈਗੇ ਆ। ਜੋ ਵੀ ਤੁਹਾਡੇ ਮੂੰਹ 'ਚੋਂ ਨਾਮ ਨਿਕਲੇ ਤੁਸੀਂ ਬੋਲ ਸਕਦੇ ਹੋ ਗੁਰਬਖਸ਼ ਸਿੰਘ ਬੋਲ ਦਿਓ, ਕੈਲਾ ਸਿੰਘ ਬੋਲ ਦਿਓ। ਤੁਹਾਨੂੰ ਕੋਈ ਨਾਮ ਪਤਾ ਤਾਂ ਇਟਸ ਅ ਵੰਡਰਫੁਲ ਥਿੰਗ। ਫੋਰ ਐਗਜ਼ਾਮਪਲ APJ ਅਬਦੁਲ ਕਲਾਮ ਨੇ ਬਹੁਤ ਸਾਰੀਆਂ ਬੁੱਕਸ ਲਿਖੀਆਂ ਨੇ ਅਤੇ ਆਪਣਾ ਜਿਹੜੇ ਬੜੇ ਫੇਮਸ ਚੇਤਨ ਭਗਤ ਜਿਨ੍ਹਾਂ ਦੀ ਮੈਂ ਬਹੁਤ ਵਾਰੀ ਤੁਹਾਡੇ ਨਾਲ ਗੱਲ ਕੀਤੀ ਹੈ ਅਲੱਗ-ਅਲੱਗ ਕਿਊ ਕਾਰਡਸ ਵਿੱਚ, ਉਹਨਾਂ ਦੀ ਗੱਲ ਕਹਿ ਸਕਦੇ ਹੋ। Since I read a variety of books of different authors, so there is no particular favorite of mine, but still I always prefer
reading the books of Chetan Bhagat. Yeah, directly ਤੁਸੀਂ ਕਹਿ ਸਕਦੇ ਹੋ. Undoubtedly, my favorite author is Chetan Bhagat because I really like his writing style and I have read most of his books. Next is reading a popular pastime in your country? बिल्कुल भी नहीं है, बड़ी माड़ी गल है. Yes, here you can say either yes or no, depends upon you. Unfortunately, it's not a very common activity to do among the Indians. Most people in my country prefer to watch television or surf internet or play games on their mobile phones, smartphones, rather than reading books. So it is not a very popular activity in my country. Moving on, the next topic is cycling. Do you own a bicycle? So ਇਹਦਾ ਆਨਸਰ ਤੁਸੀਂ ਆਪ ਦਿਓਗੇ, ਤੁਹਾਡੇ ਕੋਲ ਬਾਈਸਾਈਕਲ ਹੈਗਾ ਜਾਂ ਨਹੀਂ ਹੈਗਾ. ਤੇ ਐਜ਼ ਯੂ ਨੋ ਆਈ ਆਲਵੇਜ਼ ਰਿਕਮੈਂਡ ਪੋਜ਼ਿਟਿਵ ਆਨਸਰ ਦਿਓ. ਲੈਟਸ ਸੀ ਕਿ ਤੁਸੀਂ ਇਹਦਾ ਕੀ ਆਨਸਰ ਦਿੰਦੇ ਹੋ. When was the last time you went cycling? It totally depend upon you, but ਕੋਈ ਵੀ ਹਾਈਪੋਥੈਟੀਕਲ ਹੋ. ਸਾਡਾ ਬਾਬਾ ਹਮੇਸ਼ਾ ਯਾਦ ਰੱਖੋ ਚਮਤਕਾਰੀ ਕੀ ਨਾਮ ਮੈਂ ਤਾਂ ਨਾ ਹੀ ਭੁੱਲ ਗਿਆ, ਜਿਹੜਾ ਕਹਿੰਦਾ ਸਮੋਸੇ ਕਿਦੋਂ ਖਾਧੇ ਸੀ ਤੇ ਟਿੱਕੀ ਕਿਦੋਂ ਖਾਧੀ ਸੀ. ਤੇ ਆਪਾਂ ਉਹਦੇ ਵਾਂਗੂ ਹੀ ਕਹਿ ਦਿੰਦੇ ਆ ਕਿ ਲਾਸਟ ਮੰਥ ਮਾਈ city council organized a bicycle tour and it was actually a fundraising activity and I took part in that particular tour. Okay, so otherwise you can say that actually I'm in the habit of going for a city tour every weekend with my friends. So this way we have a good time together. At the same time, it is a way for us to stay fit and healthy. Next question is cycling dangerous in your country? अपने कंट्री ਦਾ ਸਭ ਕੁਝ ਹੀ ਡੇਂਜਰਸ ਆ. ਤੁਸੀਂ ਚਾਹੇ ਪੈਦਲ ਜਾ ਰਹੇ ਹੋ, ਚਾਹੇ ਸਾਈਕਲ 'ਤੇ ਜਾ ਰਹੇ ਹੋ, ਕੋਈ ਪਤਾ ਨਹੀਂ ਟਰੱਕ ਟਰਾਲੀ ਸਕੂਟਰ ਬੱਸ ਕਿੱਥੋਂ ਆ ਜਾਂਦੀ ਆ. ਸੋ ਯੂ ਮੇ ਸੇ unfortunately it is little dangerous to ride a bicycle in my country because people do not follow the traffic rules religiously. At the same time, there are no proper bicycle lanes. For that reason, it's little risky to ride bicycles. Next is and final one is, would you ever take a long cycling trip? ਇਹ ਆਪਣਾ ਇੱਕ ਕਿਊ ਕਾਰਡ ਵੀ ਹੈ, ਇੱਕ ਬਾਈਸਾਈਕਲ ਟੂਰ ਯੂ ਵੁੱਡ ਲਾਈਕ ਟੂ ਗੋ ਔਨ. ਮੈਨੂੰ ਪੂਰੀ ਉਮੀਦ ਹੈ ਤੁਸੀਂ ਮੇਰੇ ਵੀਡੀਓਜ਼ ਥਰੂ ਜਾਂ ਸਪੀਕਿੰਗ ਬੂਸਟਰ ਤੋਂ ਉਹ ਕਿਊ ਕਾਰਡ ਆਲਰੇਡੀ ਪ੍ਰਪੇਅਰ ਕੀਤਾ ਹੋਇਆ. ਸੇਮ ਹੀ ਆਈਡੀਆ, ਬਹੁਤ ਹੀ ਕ੍ਰਿਸਪ 1 ਜਾਂ 2 ਲਾਈਨ ਦੇ ਵਿੱਚ ਤੁਸੀਂ ਇੱਥੇ ਪ੍ਰੈਜ਼ੈਂਟ ਕਰ ਸਕਦੇ ਹੋ. ਅਤੇ ਇਹ ਵੀ ਆਨਸਰ ਮੈਂ ਤੁਹਾਨੂੰ ਨਹੀਂ ਦੇਣ ਜਾ ਰਿਹਾ. ਇਹ ਵੀ ਆਨਸਰ ਤੁਹਾਡੇ ਵਿੱਚੋਂ ਕੋਈ ਨਾ ਕੋਈ ਅਗਰ ਟਾਈਪ ਕਰੇਗਾ ਕੌਮੈਂਟ ਸੈਕਸ਼ਨ 'ਚ, ਆਈ ਵੁੱਡ ਰੀਅਲੀ ਅਪਰੀਸ਼ੀਏਟ ਇਟ. ਨੈਕਸਟ ਇਜ਼ ਰਿਲੇਟਡ ਟੂ ਸ਼ੋਪਿੰਗ. what do you usually shop for? So it totally depends. ਆਪਾਂ ਕਹਿ ਸਕਦੇ ਹਾਂ ਕਿ that I am inclined toward electronic items. For that reason, whenever I go for shopping, I prefer to buy the latest gadgets. However, ਜੇ ਤੁਸੀਂ ਕੱਪੜੇ ਖਾਣੇ ਤਾਂ ਉਹਦੀ ਵੀ ਗੱਲ ਕਰ ਸਕਦੇ ਹੋ that I love to wear variety of clothes and I want to see my wardrobe full of clothes, and for that reason I mostly shop for clothes. Do you often go to malls? Yes, indeed. I prefer to do shopping at shopping malls. The fact is that I prefer to wear branded clothes and I often visit malls with my friends on weekends. Do you shop online a lot? ਅੱਜਕੱਲ ਬਹੁਤ ਸਾਰੇ ਕਰਦੇ ਆ, ਇਹਦੇ ਲਈ ਤੁਸੀਂ ਪੋਜ਼ੀਟਿਵ ਆਨਸਰ ਕਹਿ ਸਕਦੇ ਹੋ, ਬਟ ਅ ਲੋਟ ਕਹਿਣਾ ਜਾਂ ਨਹੀਂ ਕਹਿਣਾ ਤੁਹਾਡੇ ਉੱਪਰ ਆ. Yes, it is quite common to shop online for me because it helps me to save time and I can buy the things which are not available in the local market, but I do not shop too much online. How common are shopping centers in your country? ਬਹੁਤ ਜ਼ਿਆਦਾ ਨਹੀਂ ਹੈਗੇ, ਤੁਹਾਨੂੰ ਪਤਾ ਹੈ ਨਾ. ਬਿਗ ਸਿਟੀਜ਼ 'ਚ ਹੀ ਆ. ਸਮੋਲ ਟਾਊਨਸ ਦੇ ਵਿੱਚ ਸਾਨੂੰ ਸ਼ੋਪਿੰਗ ਸੈਂਟਰਸ ਖਾਸ ਨਜ਼ਰ ਆਉਂਦੇ ਹੀ ਨਹੀਂ ਆ. ਐਂਡ ਇਹਦਾ ਆਨਸਰ ਵੀ ਤੁਹਾਡੇ 'ਤੇ ਹੀ ਰਹਿ ਗਿਆ. ਲੈਟਸ ਸੀ ਤੁਹਾਡੇ ਵਿੱਚੋਂ ਕੌਣ ਕੌਮੈਂਟ ਸੈਕਸ਼ਨ ਦੇ ਵਿੱਚ ਇਹ ਸ਼ੇਅਰ ਕਰੇਗਾ. ਨੈਕਸਟ ਇਜ਼ ਦ ਕਿਊ ਕਾਰਡ. ਡਿਸਕ੍ਰਾਈਬ ਅ ਥਿੰਗ ਯੂ ਡਿਡ ਟੂ ਲਰਨ ਅਨਦਰ ਲੈਂਗੁਏਜ. ਬਹੁਤ ਹੀ ਪ੍ਰੈਕਟੀਕਲ ਜਿਹੇ ਤਰੀਕੇ ਦੇ ਨਾਲ ਮੈਂ ਤੁਹਾਡੇ ਨਾਲ ਇਹ ਆਨਸਰ ਸ਼ੇਅਰ ਕੀਤਾ ਹੋਇਆ. YouTube ਵੀਡੀਓ ਵੀ ਅਵੇਲੇਬਲ ਆ ਐਂਡ ਦ ਕਿਊ ਕਾਰਡ ਇਜ਼ ਆਲਰੇਡੀ ਅਵੇਲੇਬਲ ਇਨ ਦ ਸਪੀਕਿੰਗ ਬੂਸਟਰ ਵਿਦ ਦੀ ਫੋਲੋ ਅਪਸ, ਜਿਹਦੇ ਵਿੱਚ ਆਪਾਂ ਸ਼ੇਅਰ ਕੀਤਾ ਆਈਡੀਆ ਕਿ ਮੈਂ ਇੱਕ ਟ੍ਰੇਨਿੰਗ ਇੰਸਟੀਚਿਊਟ ਜੁਆਇਨ ਕੀਤਾ. ਲਰਨਿੰਗ ਹਮੇਸ਼ਾ ਫਰੈਂਚ ਦੀ ਗੱਲ ਕਰ ਸਕਦੇ ਹਾਂ ਕਿਉਂਕਿ ਫਰੈਂਚ ਬੇਸ ਕਿਊ ਕਾਰਡ 2-3 ਮੈਂ ਤੁਹਾਡੇ ਨਾਲ ਸ਼ੇਅਰ ਕੀਤੇ ਆ
ਕਿ ਯੂ ਆਰ ਪਲੈਨਿੰਗ ਟੂ ਮੂਵ ਟੂ ਕੈਨੇਡਾ, ਤੁਹਾਡੇ ਉੱਥੇ ਫਰੈਂਡ ਰਹਿੰਦਾ ਐਂਡ ਹੀ ਹੈਜ਼ ਰਿਕਮੈਂਡਡ ਯੂ ਕਿ ਤੁਸੀਂ ਆਉਣ ਤੋਂ ਪਹਿਲਾਂ ਥੋੜ੍ਹੀ ਫਰੈਂਚ ਲੈਂਗੁਏਜ ਲਰਨ ਕਰ ਲਓ। ਫੈਕਟ ਇਜ਼ ਦੈਟ ਕਿ ਫਰੈਂਚ ਜਿਹੜੀ ਕੈਨੇਡਾ ਵਿੱਚ ਸੈਕਿੰਡ ਓਫੀਸ਼ੀਅਲ ਲੈਂਗੁਏਜ ਆ ਐਂਡ ਇਫ ਯੂ ਨੋ ਦ ਲੈਂਗੁਏਜ you can certainly get benefited in Canada। ਤੇ ਕਿਉਂਕਿ ਹੋਰ ਕੋਈ ਤੁਹਾਨੂੰ ਇਹਦਾ ਜ਼ਿਆਦਾ ਪ੍ਰੈਕਟੀਕਲ ਆਪਸ਼ਨ ਨਜ਼ਰ ਨਹੀਂ ਆਇਆ, ਜਿਹਦੇ ਕਰਕੇ ਤੁਸੀਂ ਆਪਣੇ ਸਿਟੀ ਦੇ ਵਿੱਚ ਇੱਕ ਫਰੈਂਚ ਲੈਂਗੁਏਜ ਸਕੂਲ ਜਿਹੜਾ ਜੁਆਇਨ ਕੀਤਾ। ਉੱਥੋਂ ਦਾ ਟ੍ਰੇਨਰ ਬਹੁਤ ਹੀ ਇੰਟਰਸਟਿੰਗ ਵੇ ਦੇ ਨਾਲ ਟੀਚ ਕਰਦਾ ਸੀਗਾ। ਦ ਬੈਸਟ ਪਾਰਟ ਇਜ਼ ਦੈਟ ਕਿ ਉੱਥੇ ਹੋਰ ਵੀ ਸਟੂਡੈਂਟ ਸੀਗੇ, ਜਿਹਦੇ ਕਰਕੇ ਤੁਹਾਨੂੰ ਇੱਕ ਕੰਪਨੀ ਮਿਲ ਗਈ, ਤੁਸੀਂ ਪ੍ਰੈਕਟਿਸ ਕਰ ਪਾਏ ਉਹਨਾਂ ਦੇ ਨਾਲ। ਫਿਰ ਉੱਥੋਂ ਦੇ ਟੀਚਿੰਗ ਮੈਥਡੋਲੋਜੀਜ਼ ਕਿ ਉਹ ਤੁਹਾਨੂੰ ਲਾਇਬ੍ਰੇਰੀ ਲੈ ਕੇ ਜਾਂਦੇ, ਕੁਝ ਫਰੈਂਚ ਕਲਚਰ ਦੇ ਨਾਲ ਰਿਲੇਟਡ ਵੀਡੀਓਜ਼ ਦਿਖਾਉਂਦੇ, ਸਟੋਰੀ ਸੁਣਾਉਂਦੇ, ਜਿਹਦੇ ਨਾਲ ਤੁਹਾਡੀ ਲਰਨਿੰਗ ਹੋਰ ਵੀ ਈਜ਼ੀ ਹੋ ਗਈ ਐਂਡ ਯੂ ਆਰ ਗ੍ਰੇਟਫੁਲ ਕਿ ਉਹਨਾਂ ਨੇ ਤੁਹਾਨੂੰ ਬੜੇ ਵਧੀਆ ਤਰੀਕੇ ਦੇ ਨਾਲ ਸਿਖਾਇਆ। ਇਨਫੈਕਟ ਤੁਸੀਂ ਇੰਟਰਨੈਟ ਜਾਂ ਹੋਰ ਵੀ ਚੀਜ਼ਾਂ ਦਾ ਇਸਤੇਮਾਲ ਕਰਦੇ ਹੋ, ਬਟ ਦਿਸ ਵਾਜ਼ ਦ ਬੈਸਟ ਵੇ ਫॉर ਯੂ ਟੂ ਲਰਨ ਅਨਦਰ ਲੈਂਗੁਏਜ। ਨੈਕਸਟ ਫੋਲੋ-ਅਪਸ ਨੇ, ਅਤੇ ਫੋਲੋਅਪਸ ਦੇ ਮੈਂ ਤੁਹਾਨੂੰ ਟ੍ਰਿਕਸ ਐਂਡ ਟਿਪਸ ਅੱਗੇ ਵੀ ਦੱਸੇ ਨੇ। ਬਹੁਤ ਹੀ ਸਪੈਸੀਫਿਕ ਜਿਹੜਾ ਕੀਵਰਡ ਹੈਗਾ, ਜਿਹੜੇ ਉੱਪਰ ਬੇਸ ਕੁਐਸਚਨ ਆ, ਉਹਨੂੰ ਹਮੇਸ਼ਾ ਆਨਸਰ ਕਰਨ ਦੀ ਕੋਸ਼ਿਸ਼ ਕਰੋਗੇ। ਥੋੜ੍ਹਾ ਜਿਹਾ ਲੰਬਾ ਆਨਸਰ ਦਿਓ ਤਾਂ ਕਿ ਤੁਹਾਨੂੰ ਬਹੁਤ ਜ਼ਿਆਦਾ ਫੋਲੋਅਪਸ ਨਾ ਪੁੱਛੇ ਐਂਡ ਜਿਹੜਾ ਆਨਸਰ ਆ ਉਹਦੀ ਲੈਂਥ ਐਕਸਟੈਂਡ ਕਰਨ ਲਈ ਹਮੇਸ਼ਾ ਐਗਜ਼ਾਮਪਲ ਦੀ ਇਸਤੇਮਾਲ ਕਰੋ। ਅਤੇ ਅਗਰ ਆਈਡੀਆ ਮਾਈਂਡ 'ਚ ਕਲੀਅਰ ਆ ਹੀ ਨਹੀਂ ਰਿਹਾ ਤਾਂ ਡਾਇਰੈਕਟ ਐਗਜ਼ਾਮਪਲ ਦੇ ਨਾਲ ਵੀ ਤੁਸੀਂ ਆਪਣਾ ਉਹ ਆਨਸਰ ਪ੍ਰੈਜ਼ੈਂਟ ਕਰ ਸਕਦੇ ਹੋ। ਅਤੇ ਸਟਾਰਟਰਸ ਦਾ ਯੂਜ਼ ਕਰਨਾ ਕਦੇ ਨਹੀਂ ਭੁੱਲਣਾ। ਵਾਟ ਡਿਫੀਕਲਟੀਜ਼ ਡੂ ਪੀਪਲ ਫੇਸ ਵੈਨ ਲਰਨਿੰਗ ਅ ਲੈਂਗੁਏਜ। ਤੁਸੀਂ ਵੀ ਫੋਰ ਐਗਜ਼ਾਮਪਲ ਆਇਲਸ ਦੇ ਸਟੂਡੈਂਟ ਹੈਗੇ ਹੋ, ਇੰਗਲਿਸ਼ ਲਰਨ ਕਰਦੇ ਹੋ, ਤਾਂ ਸਾਨੂੰ ਪਤਾ ਦੋ ਚੀਜ਼ਾਂ ਬੜੀਆਂ ਪਰੇਸ਼ਾਨ ਕਰਦੀਆਂ ਨੇ। ਇੱਕ ਤਾਂ ਗ੍ਰਾਮਰ ਆ, ਅਤੇ ਇੱਕ ਜਿਹੜੀ ਹੈਗੀ ਆ ਜੋ ਤੁਹਾਨੂੰ ਇੰਨੀ ਸ਼ਾਇਦ ਲੱਗਦੀ ਨਹੀਂ ਹੈ ਲੇਕਿਨ ਉਹ ਵੈਲਿਊ ਬਹੁਤ ਰੱਖਦੀ ਹੈ, ਦੈਟ ਇਜ਼ ਪ੍ਰੋਨਾਂਸੀਏਸ਼ਨ। ਕਿਉਂਕਿ ਹਰ ਇੱਕ ਭਾਸ਼ਾ ਅਲੱਗ ਤਰੀਕੇ ਦੇ ਨਾਲ ਬੋਲੀ ਜਾਂਦੀ ਹੈ, ਜਿਹਦੇ ਕਰਕੇ ਫੋਰਨ ਲਰਨਰਸ ਦੇ ਲਈ ਜਾਂ ਨੋਨ ਨੇਟਿਵਸ ਦੇ ਲਈ ਕਰੈਕਟਲੀ ਪ੍ਰੋਨਾਊਂਸ ਕਰਨਾ ਬਹੁਤ ਮੁਸ਼ਕਿਲ ਹੁੰਦਾ। ਇਸ ਨੂੰ ਹੀ ਆਪਾਂ ਆਨਸਰ ਬਣਾ ਸਕਦੇ ਹਾਂ। Well, different people face different type of difficulties while learning a new language, but still most people find difficulty related to grammar because there are too many rules that a person has to follow related to any language. At the same time, pronunciation is also a big challenge because for non-natives it's not easy to correctly pronounce the words of a different language. Do you think ਲੈਂਗੁਏਜ ਲਰਨਿੰਗ ਇਜ਼ ਇੰਪੋਰਟੈਂਟ? ਕਿਉਂ ਨਹੀਂ ਆ? ਸਪੈਸ਼ਲੀ ਅਗਰ ਆਪਾਂ ਫੋਰਨ ਲੈਂਗੁਏਜ ਦੀ ਗੱਲ ਕਰੀਏ, सिंस वी आर लिविंग इन अ ग्लोबलाइज्ड वर्ल्ड। अब आप अटेंड कर सकते हैं लाइव स्पीकिंग सेशंस हर दिन शाम 7:30 बजे अपने घर पे बैठिए और लाइव इंटरेक्टिव आयल स्पीकिंग के सेशंस अटेंड कीजिए और अपनी स्पीकिंग इम्प्रूव कीजिए। और ये कोर्स अवेलेबल है अभी एट अ नॉमिनल प्राइस ऑफ 499 ओनली, और इसके साथ आपको मिल रहा है 399 का स्पीकिंग बूस्टर बिल्कुल फ्री। दैट मीन्स एट अ कॉस्ट ऑफ ओनली 100 रुपीज़ आप एक मंथ तक के लिए फ्रॉम 1st of March टिल द 31st March ये सेशंस अटेंड कर सकते हैं। देर मत कीजिए, आज ही रजिस्टर कीजिए। डाउनलोड कीजिए आल्स कोचिंग एप्लीकेशन ऑन योर फोन, एंड इफ यू आर एन एप्पल यूजर डाउनलोड माई इंस्टीट्यूट एंड एंटर द कोड IELTS, और उसके बाद कार्ड पेमेंट करके ये प्रोग्राम अभी अनलॉक कीजिए। इट इज़ इम्पेरेटिव टू लर्न अ फॉरेन लैंग्वेज और another language. The fact is that people are traveling from one place to another place for different reasons like travel, education, business, and if they know different languages, they can easily interact with the people of different places. Next is, which is better to study alone or to study in a group? ਇਹ ਲੈਂਗੁਏਜ ਤੋਂ ਥੋੜ੍ਹਾ ਜਿਹਾ ਬਾਹਰ ਹੋ ਗਿਆ, ਚੋਇਸ ਇਜ਼ ਯੋਰ। ਵੈਸੇ ਮੈਂ ਨੋਟਿਸ ਕੀਤਾ ਗਰੁੱਪ ਦੇ ਵਿੱਚ ਬਹਿ ਕੇ ਆਪਾਂ ਗੱਲਾਂ ਜ਼ਿਆਦਾ ਕਰਦੇ ਹਾਂ, ਟਾਈਮ ਵੇਸਟ ਜ਼ਿਆਦਾ ਕਰਦੇ ਹਾਂ, ਅਤੇ ਪ੍ਰੋਡਕਟੀਵਿਟੀ ਥੋੜ੍ਹੀ ਜਿਹੀ ਘੱਟ ਜਾਂਦੀ ਹੈ। ਬਟ ਡਿਫਰੈਂਟ ਲੋਕਾਂ ਦੀ ਡਿਫਰੈਂਟ ਓਪੀਨੀਅਨ ਆ। I personally believe studying alone is better because we can easily focus rather than getting distracted, as in group students generally get involved in gossip and waste a lot of time. However, if we really need to share our views and thoughts, then learning in group is a better option. What is the best way to learn a language?
ਟੋਟਲੀ ਡਿਪੈਂਡ ਕਰਦਾ ਆਈ ਵੁੱਡ ਸੇ ਕਿ ਚਾਹੇ ਇੰਟਰਨੈਟ ਕਹਿ ਦਿਓ ਜਾਂ ਆਪਾਂ ਜੋ ਆਨਸਰ ਦੇ ਵਿੱਚ ਕਵਾਂਗੇ ਲਰਨਿੰਗ ਇੰਸਟੀਚਿਊਟ ਤੇ ਉਹਦੀ ਵੀ ਦੁਬਾਰਾ ਗੱਲ ਕਰ ਦਿੰਦੇ ਆ ਐਜ਼ ਫਾਰ ਐਜ਼ ਮਾਈ ਐਕਸਪੀਰੀਅੰਸ ਇਜ਼ ਕੰਸਰਨ joining a language school is the best option. Not only we get the guidance of expert language trainers, but we also get the company of other learners with whom we can practice and improve our language skills. ਠੀਕ ਹੈ ਜੀ ਸੋ ਦਿਸ ਇਜ਼ ਪ੍ਰੀਟੀ ਮਚ ਆਲ ਅਤੇ ਮੈਨੂੰ ਪੂਰੀ ਉਮੀਦ ਹੈ ਕਿ ਕੌਮੈਂਟ ਸੈਕਸ਼ਨ ਦੇ ਵਿੱਚ ਤੁਹਾਡੇ ਐਂਸਰਸ ਨੇ ਉਹ ਜਿਹੜੇ ਜ਼ਰੂਰ ਸ਼ੇਅਰ ਹੋਣਗੇ ਭਰ ਦਿਓ ਕੌਮੈਂਟ ਸੈਕਸ਼ਨ ਨੂੰ ਅਤੇ ਐਜ਼ ਸੈਡ ਕਿ ਜਿਹੜੇ ਬੈਸਟ ਐਂਸਰਸ ਹੋਣਗੇ ਉਹਨਾਂ ਨੂੰ ਅਸੀਂ ਅਪਰੀਸ਼ੀਏਟ ਕਰਾਂਗੇ ਐਂਡ ਦਿਸ ਇਜ਼ ਪ੍ਰੀਟੀ ਮਚ ਆਲ ਇਨ ਦਿਸ ਵੀਡੀਓ ਅਤੇ ਸ਼ਾਊਟ ਆਊਟ ਲਈ ਤਿਆਰ ਰਹਿਣਾ ਕਿਉਂਕਿ ਜਿਹਦਾ ਵੀ ਬੈਸਟ ਐਂਸਰ ਹੋਏਗਾ ਉਹਦਾ ਅਸੀਂ ਨਾਮ ਨੈਕਸਟ